ਆ ਦੋਸਤੋ ਮੇਰੇ ਨਵੇਂ ਸ਼ੇਪੇ ਗਜ਼ਲ ਸੰਗ੍ਰਹਿ ਸੁਰਤਾਲ ਵਿੱਚੋਂ ਇੱਕ ਗਜ਼ਲ ਹਾਜ਼ਰ ਹੈ ਕਿ ਵਤਨ ਸਾਡਾ ਚੋਰਾਵਾਂ ਵਾਲੀ ਜਿੱਥੇ ਧਰਮ ਇਮਾਨ ਤੋਂ ਚੋਰੀ ਧਰਮਸਾਲ ਵਿੱਚ ਵਿਕਦਾ ਹਰ ਦਿਨ ਕਿੰਨਾ ਕੁਝ ਭਗਵਾਨ ਤੋਂ ਚੋਰੀ ਵੇਖਣ ਨੂੰ ਦਰਵਾਜ਼ਾ ਪਹਿਰਾ ਕੁੰਡੇ ਜੰਦਰੇ ਥਾਂ ਥਾਂ ਲੰਮਕਣ ਵੇਖਣ ਨੂੰ ਦਰਵਾਜ਼ਾ ਪਹਿਰਾ ਕੁੰਡੇ ਜੰਦਰੇ ਥਾਂ ਥਾਂ ਲੰਮਕਣ ਚੈਨ ਗਵਾਚਾ ਰੂਹ ਕੁਰਲਾਵੇ ਹੋਵੇ ਸਭ ਦਰਬਾਨ ਤੋਂ ਚੋਰੀ ਸ਼ਬਦ ਗਵਾਚਾ ਕਰਮ ਗਵਾਚਾ ਰਹਿੰਦੀ ਖਿੰਦੀ ਸ਼ਰਮ ਗਵਾਚੀ ਰੱਬਾ ਤੇਰੀ ਅੱਖ ਦੇ ਸਾਵੇਂ ਹੋ ਗਈ ਧਰਮ ਸਥਾਨ ਤੋਂ ਚੋਰੀ ਗੁੱਡੀਆਂ ਤੇ ਪਟੋਲੇ ਓਮਰੇ ਇੱਕ ਬੱਚੜੀ ਹੈ ਬੁਚੜਾ ਕੋਹੀ ਕਹਿਰ ਕੁਫਰ ਦਾ ਤਾंडव ਹੋਇਆ ਮਿੱਟੀ ਦੇ ਭਗਵਾਨ ਤੋਂ ਚੋਰੀ ਤਖਤ ਸਲਾਮਤ ਤਾਜ ਸਿਰਾਂ ਤੇ ਅਦਲੀ ਰਾਜਾ ਰਾਜ ਗਵਾਚਾ ਐਦਾਂ ਤਾਂ ਇਹ ਹੋ ਨਹੀਂ ਸਕਦਾ ਹੋਵੇ ਸਭ ਸੁਲਤਾਨ ਤੋਂ ਚੋਰੀ ਤਖਤ ਸਲਾਮਤ ਤਾਜ ਸਿਰਾਂ ਤੇ ਅਦਲੀ ਰਾਜਾ ਰਾਜ ਗਵਾਚਾ ਐਦਾਂ ਤਾਂ ਇਹ ਹੋ ਨਹੀਂ ਸਕਦਾ ਹੋਵੇ ਸਭ ਸੁਲਤਾਨ ਤੋਂ ਚੋਰੀ ਤੇਰੇ ਹੱਥ ਤਲਵਾਰ ਕਿਉਂ ਹੈ ਕਿਰਪਾ ਦੀ ਕਿਰਪਾ ਦੀ ਥਾਵੇਂ ਲੋਹੇ ਨੇ ਕਿਉਂ ਅੱਖ ਬਦਲੀ ਹੈ ਹੱਥ ਵਿੱਚ ਫੜੀ ਮਿਆਂ ਤੋਂ ਚੋਰੀ ਸੁਣਤਾ ਸਾਡਾ ਬਾਫ ਰੁਪਈਆ ਹੈ ਬਦਨੀਤੀ ਜਣਨੀ ਮਈਆ ਪਰਮ ਨਗਰ ਦੇ ਵਾਸੀ ਹਾਂ ਸਭ ਵੇਦ ਕੁਤੇਬ ਕਰਾਂ ਤੋਂ ਚੋਰੀ ਵਤਨ ਸਾਡਾ ਚੋਰਾਵਾਲੀ ਜਿੱਥੇ ਧਰਮੇ ਮਾਨ ਤੋਂ ਚੋਰੀ ਤਾਰ ਮਿਸਾਲ ਵਿੱਚ ਵਿਕਦਾ ਹਰ ਦਿਨ ਕਿੰਨਾ ਕੁਝ ਭਗਵਾਨ ਤੋਂ ਚੋਰੀ ਧੰਨਵਾਦ ਤੁਹਾਡਾ ਆਪਣਾ ਗੁਰਭਜਨ ਗਿੱਲ ਦੋਸਤੋ ਨਵੀਂ ਸ਼ਫੀ ਕਿਤਾਬ ਸੁਰਤਾਲ ਵਿੱਚੋਂ ਇੱਕ ਗਜ਼ਲ ਦੇ ਕੁਝ ਸ਼ੇਰ ਹਾਜ਼ਰ ਨੇ ਕਿ ਕਤਰਾ ਕਤਰਾ ਤੁਪਕਾ ਤੁਪਕਾ ਦਿਲ ਦੇ ਦਰਦ ਸਮੁੰਦਰ ਭਰਿਆ ਅਗਨੀ ਦਾਏ ਸਾਗਰ ਦੱਸੋ ਹਿੰਮਤ ਬਾਜੋ ਕਿਸ ਨੇ ਤਰਿਆ ਬੇਹਿੰਮਤੇ ਨੂੰ ਮਾਂ ਧਰਤੀ ਵੀ ਚੋਗ ਚਕਾਉਣਾ ਟਲ ਜਾਂਦੀ ਹੈ ਜੋ ਪਰਹੀਣ ਪਰਿੰਦਾ ਕੋਈ ਬਿਨਾ ਉਡਾਰੀ ਫਿਰਦਾ ਮਰਿਆ ਕੱਚੀਆਂ ਪਿੱਲੀਆਂ ਇੱਟਾਂ ਦਾ ਮੈਂ ਗਾਹਕ ਨਹੀਂ ਜੀ ਸੁਣ ਲੋ ਸਾਰੇ ਨਾਨਕ ਸ਼ਾਹੀ ਪੱਕੀਆਂ ਇੱਟਾਂ ਸਿਦਕ ਸਲਾਮਤ ਮੇਰਾ ਕਰਿਆ ਧਰਤੀ ਮਾਤਾ ਬਾਬਲ ਅੰਬਰ ਖੇਡ ਖਿਡਾਵੀ ਸਗਲ ਸ੍ਰਿਸ਼ਟੀ ਤਾਈਓ ਰੂਹ ਦਾ ਚੰਬਾ ਖਿੜਿਆ ਨਾਲੇ ਮਨ ਦਾ ਵੇੜਾ ਭਰਿਆ ਤੇਰੀ ਨਜ਼ਰਸ ਵੱਲੀ ਮਗਰੋਂ ਤੇਰੀ ਨਜ਼ਰਸ ਵੱਲੀ ਮਗਰੋਂ ਰੂਪ ਮੇਰਾ ਨਵਿਆ ਇਦਾਂ ਸੁਖ ਤੇ ਬਿਰਖ ਫੁਟਾਰਾ ਜੀ ਕੋ ਜੰਗਲ ਦਾ ਹਰ ਬੂਟਾ ਹਰਿਆ ਵਕਤ ਦੇ ਅਥਰੇ ਘੋੜੇ ਉੱਪਰ ਮਾਰ ਪਲਾਕੀ ਚੜਿਆ ਹਾਂ ਮੈਂ ਵਕਤ ਦੇ ਅਥਰੇ ਘੋੜੇ ਉੱਪਰ ਮਾਰ ਪਲਾਕੀ ਚੜਿਆ ਹਾਂ ਮੈਂ ਤੇਰੇ ਦਮ ਤੇ ਉੱਡਿਆ ਫਿਰਦਾ ਪਹਿਲਾਂ ਸਾਂ ਮੈਂ ਡਰਿਆ ਡਰਿਆ ਕੌਣ ਕਿਸੇ ਦੀ ਖਾਤਰ ਮਰਦਾ ਸੂਰਮਿਆਂ ਜਾਂਬਾਜ਼ਾਂ ਤੋਂ ਬਿਨ ਸੀស្តਲੀ ਤੇ ਪੈਰ ਧਾਰ ਤੇ ਨਿਸ਼ਚੇ ਬਾਜੋਂ ਕਿਸ ਨੇ ਧਰਿਆ ਕਤਰਾ ਕਤਰਾ ਤੁਪਕਾ ਤੁਪਕਾ ਦਿਲ ਦੇ ਦਰਦ ਸਮੁੰਦਰ ਭਰਿਆ ਅਗਨੀ ਦਾਏ ਸਾਗਰ ਯਾਰੋ ਹਿੰਮਤ ਬਾਜੋ ਕਿਸਨੇ ਤਰਿਆ ਧੰਨਵਾਦ ਤੁਹਾਡਾ ਆਪਣਾ ਗੁਰਭਜਨ ਗਿੱਲ ਦੋਸਤੋ ਨਵੀਂ ਸ਼ਹੀ ਕਿਤਾਬ ਸੁਰਤਾਲ ਵਿੱਚੋਂ ਇੱਕ ਗਜ਼ਲ ਹਾਜ਼ਰ ਹੈ ਕਿ ਰਾਤ ਹਨੇਰੀ ਹੋਕਾ ਦੇਵੇਂ ਆਖੇ ਬਾਰੰਬਾਰ ਓ ਯਾਰ ਚੰਨ ਸਿਤਾਰੇ ਸੂਰਜ ਮੇਰੀਆਂ ਦੋ ਬਾਹਾਂ ਵਿੱਚਕਾਰ ਓ ਯਾਰ ਤੇਰੇ ਹੱਥ ਵਿੱਚ ਸੁਹਾ ਪਰਚਮ ਕੁੱਟ ਕੇ ਨਾ ਰੱਖ ਲਹਿਰਨ ਦੇ ਤੂੰ ਰੰਗ ਰਤੜੇ ਨੂੰ ਬੋਲਣ ਦੇ ਹੁਣ ਬੇਮੌਤੇ ਨਾ ਮਾਰੋ ਯਾਰ ਇਹ ਬੁੱਕਲ ਬ੍ਰਹਿਮੰਡ ਜਿੱਡੀ ਏ ਲੋਕ ਮੁਕਤੀਆਂ ਦਾ ਜੋ ਖੁਆਬ ਇਸ ਨੂੰ ਘੁੱਟ ਕੇ ਸੀਮਤ ਨਾ ਕਰ ਹੋਰ ਜ਼ਰਾ ਵਿਸਥਾਰ ਹੋ ਯਾਰ ਮੈਂ ਵੀ ਤੇਰੇ ਨਾਲ ਬਰਾਬਰ ਤੇਰ ਬਣ ਬਾਲ ਮਿਸ਼ਾਲ ਖੜਾ ਹਾਂ ਬੋਲ ਜ਼ਰਾ ਤੂੰ ਕਿਹੜੀ ਗੱਲ ਦਾ ਰੂਹ ਤੇ ਰੱਖਦਾ ਭਾਰ ਹੋ ਯਾਰ ਇਹ ਜਿਹੜੀ ਅਸਮਾਨ ਚ ਲਿਸ਼ ਕੇ ਲੀਕ ਜਹੀ ਕਿਰਪਾਨ ਦੇ ਵਾਂਗ ਸ਼ੇਰਾ ਮੇਰਾ ਰੂਪ ਬਦਲਿਆ ਬਣ ਬਿਜਲੀ ਦੀ ਤਾਰ ਹੋ ਯਾਰ ਜਾਦੂ ਕਰਨੀ ਕੁਰਸੀ ਨੇ ਸਭ ਰਿੰਗਣਹਾਰ ਬਣਾ ਸੁੱਟੇ ਨੇ ਉੱਡਣੇ ਪੁੱਟਣੇ ਸੁਪਨੇ ਹੋ ਗਏ ਕਿਉਂ ਇਨੇ ਲਾਚਾਰ ਹੋ ਯਾਰ ਆਪਾਂ ਹਾਲੇ ਫੌਜ ਪਿਆਦਾ ਖਿਲਰੀ ਇਕੱਠੀ ਕੀਤੀ ਹੀ ਨਹੀਂ ਸਾਡੀ ਬਸਤੀ ਲੁੱਟਣ ਮੁੜ ਕੇ ਚੜ ਪਏ ਘੋੜ ਸਵਾਰ ਹੋ ਯਾਰ ਰਾਤ ਹਨੇਰੀ ਹੋਕਾ ਦੇਵੇਂ ਅੱਖੇ ਬਾਰੰਬਾਰ ਹੋ ਯਾਰ ਚੰਨ ਸਿਤਾਰੇ ਸੂਰਜ ਮੇਰੀਆਂ ਦੋ ਬਾਹਾਂ ਵਿੱਚ ਘਾਰ ਹੋ ਯਾਰ ਤੇਰੇ ਹੱਥ ਸੁਹਾ ਪਰਚਮ ਕੁੱਟ ਕੇ ਨਾ ਰੱਖ ਲਹਿਰਾਂ ਦੇ ਤੂੰ ਰੰਗ ਰਤਲੇ ਨੂੰ ਬੋਲਣ ਦੇ ਹੁਣ ਬੇਮੌਤੇ ਨਾ ਮਾਰੋ ਯਾਰ ਇਹ ਜਿਹੜੀ ਅਸਮਾਨ ਚ ਲਿਛ ਕੇ ਲੀਕ ਜਿਹੀ ਕਿਰਪਾ ਦੇ ਵਾਂਗੂ ਸ਼ੇਰਾਂ ਮੇਰਾ ਰੂਪ ਬਦਲਿਆ ਬਣ ਬਿਜਲੀ ਦੀ ਤਾਰ ਹੋ ਯਾਰ ਆ ਦੋਸਤੋ ਮੇਰੀ ਨਵੀਂ ਛਪੀ ਕਿਤਾਬ ਸੁਰਤਾਲ ਵਿੱਚੋਂ ਇੱਕ ਗਜ਼ਲ ਦੇ ਕੋਈ ਸ਼ੇਰ ਹਾਜ਼ਰ ਨੇ ਕਿ ਜ਼ਿੰਦਗੀ ਤੇਰੇ ਵਰਗੇ ਸੱਜਣ ਸਾਰੇ ਨਹੀਂ ਹੁੰਦੇ ਕਰਦੇ ਜੋ ਇਕਰਾਰ ਕਦੇ ਉਹ ਲਾਰੇ ਨਹੀਂ ਹੁੰਦੇ ਸੜਕਾਂ ਕੰਡੇ ਪਲਦੇ ਬਾਲ ਝਲੂੰਗੇ ਅੰਦਰ ਜੋ ਕਿਹੜਾ ਕਹਿੰਦਾ ਮਾਂ ਦੀ ਅੱਖ ਦੇ ਤਾਰੇ ਨਹੀਂ ਹੁੰਦੇ ਝੁੱਗੀਆਂ ਨਾਲ ਲਿਬਾਉਦੇ ਯਾਰੀ ਕੱਖ ਤੇ ਕਾਨੇ ਹੀ ਇੱਥੇ ਵਸਦੇ ਲੋਕੀ ਕਦੇ ਵਿਚਾਰੇ ਨਹੀਂ ਹੁੰਦੇ ਮਨ ਦੇ ਉੱਤੇ ਬਹਿ ਜਾਂਦੇ ਨੇ ਪਰਬਤ ਪੀੜਾਂ ਦੇ ਅੱਖਿਓਂ ਕਿਰਦੇ ਅਥਰੂ ਬਹੁਤੇ ਭਾਰੇ ਨਹੀਂ ਹੁੰਦੇ ਇੱਥੇ ਤਾਂ ਹਰ ਬਿਰਖ ਮੌਲਣਾ ਖੇੜਨਾ ਚਾਹੁੰਦਾ ਹੈ ਮੰਦੇ ਬਾਗ ਬਗੀਚੇ ਅੰਦਰ ਆਰੇ ਨਹੀਂ ਹੁੰਦੇ ਸਿਖਰ ਪਰਬਤੀ ਚੜਦੇ ਜੇਕਰ ਰਾਹੀ ਬੈਠ ਗਏ ਥੱਕ ਸਕਦੇ ਨੇ ਪਰ ਇਹ ਲੋਕੀ ਹਾਰੇ ਨਹੀਂ ਹੁੰਦੇ ਦਿਲ دریا ਮਨ ਸਾਗਰ ਪਾਣੀ ਸਾਰਾ ਨਿਰਮਲ ਹੈ ਧਰਤੀ ਉੱਤੇ ਸਗਲ ਸਮੁੰਦਰ ਖਾਰੇ ਨਹੀਂ ਹੁੰਦੇ ਜ਼ਿੰਦਗੀ ਤੇਰੇ ਵਰਗੇ ਸੱਜਣ ਸਾਰੇ ਨਹੀਂ ਹੁੰਦੇ ਕਰਦੇ ਜੋ ਇਕਰਾਰ ਕਦੇ ਉਹ ਲਾਰੇ ਨਹੀਂ ਹੁੰਦੇ ਸੜਕਾਂ ਕੰਡੇ ਪਲ ਦੇ ਬਾਲਤ ਨੂੰਗੀ ਅੰਦਰ ਜੋ ਕਿਹੜਾ ਕਹਿੰਦਾ ਮਾਂ ਦੀ ਅੱਖ ਦੇ ਤਾਰੇ ਨਹੀਂ ਹੁੰਦੇ ਸਿਖਰ ਪਰਬਤੀ ਚੜਦੇ ਜੇਕਰ ਰਾਹੀ ਬੈਠ ਗਏ ਸਿਖਰ ਪਰਬਤੀ ਚੜਦੇ ਜੇਕਰ ਰਾਹੀ ਬੈਠ ਗਏ ਥੱਕ ਸਕਦੇ ਨੇ ਪਰ ਇਹ ਲੋਕੀ ਹਾਰੇ ਨਹੀਂ ਹੁੰਦੇ ਦਿਲ دریا ਮਨ ਸਾਗਰ ਪਾਣੀ ਸਾਰਾ ਨਿਰਮਲ ਹੈ ਧਰਤੀ ਉੱਤੇ ਸਗਲ ਸਮੁੰਦਰ ਖਾਰੇ ਨਹੀਂ ਹੁੰਦੇ ਤੁਹਾਡਾ ਗੁਰਪਾਤ